ला ले मड़े चल पे वही चल पे एक भाई जा तो बैठा चल पे। हाँ जी भाई सत श्री अकाल जी सारे भैन भरावान अज मैं कुड़ता करता पे लाइव इस करके हो क्योंकि अब फिर मैं दसने लिए जा रहा जिन्हें भी भरा मैं इस टाइम देख रहे हो मेरे को भरा यदा पिंड हैगा नाल ही साढ़े पिंड गुड़थड़ी पिंड गुड़थड़ी पिंड गुड़थड़ी पिंड मानसा जिले का सब तो नेड़े ही आ मन के चल साढ़े इलाके का पिंड ही आ गुड़थड़ी जिला आ गुड़थड़ी पिंड तो उतों का भरा है ना बाई का जपिंदर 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 सिंह जमंदा जपिंदर सिंह जमंदा लेखक है उपर का बंदा लेखक है मैं बधाई देना सब तो पहला तो जेने किताब लिखा हिंदू के हक खुदकशिमत भी समझदा भी जरा ये भरा मैथों किताब रिलीज़ कराने आया है ना क्योंकि मेरी एड्डी कोई कात नहीं है कि मैं तुम्हें दसदा क्योंकि जी राइटर की गलबात होंगी वह बड़ी बहुत बड़ी गलबात होंगी है एक बहुत बड़ी एक राइटर जरा कि अपनी कलम के हर एक चीज़ को फरा हर एक दुख दुख को फरा इतिहास को फरा राइटर एक बहुत बड़ी चीज़ होंगी है। देखो मैं इन चीज़ों के लिखण के मेरी बहुत मैं कहना मैं पिछड़े आ रहा तो पर इस भरा मैं मुबारकबाद दिना अज यदी किताब आ जी सारे पंजाब के सारे पंजाबियों सामने इन्हें होर भी बहुत सारिया किताबं लिखिया ने बड़िया चीज़ों गुरमुख गुरमुख इतिहास नाल ही मुंडा जुड़िया होया इस करके जी अज पहली किताब है ये मेरे को लैके आया मेरे को कल आया सीगा भाई कहना भाई मैं तो किताब रिलीज़ करवानी है। मैं क्या धन्यवाद करदा कि मेरे तो तुम मैं इन्हें नमाणे को माण दिता क्योंकि मैं जी मैं पहला जी थोड़ू गल दस चुका कि मैं राइटर एक लेखक बहुत माण सन्मान दिना बड़ी छोटी उम्र आ भरा बड़े अपने इतिहास न जुड़िया होया पर पहली जी ये गज़लों की किताब आ गज़लों ने इस किताब के हंजुआ के हाथ से जी इसकी किताब सारे पंजाबियों सामने सारे समूह पंजाबियों नौजवानों सामने यह रिलीज़ करने जा रहे हैं। किताब का सारा दसनगे किताब किस तरह उस बारे भी ये दसनगे तो मैं फिर इस भरा मुबारक दिना कि तुम छोटी उम्र के किन्नी उम्र है छोटे भाई तेरी 22 साल उम्र है 22 साल की उम्र एक चंगा लेखक मैं परमात्मा अगे दबा करता साढ़े इतिहास में साडे कौम के इतिहास में साडे पंजाब के इतिहास में यह अपन आने वाले समय के अपने कलमों के अपनी कलम के परोवे है। इस भरा मैं बहुत बहुत मुबारक दिना भी इस भरा जिहड़ा छोटी उम्र के इस चीज़ नाल लेखक चंगा लेखक बनया तो परमात्मा अगे दवा करता कि होर चंगा लेखक बने। भाई जी सब तो पहले तो मैं सुनू एक किताब बारे पूछना चाहना भी एक किताब का नाँ हंजुआ के हासे रखे जी बिल्कुल ये गज़लों ने गिया किन्नी गज़लों ने बई इस 117 गज़लों के कवितावान ने जी बिल्कुल हंजुआ के हादसे जरा नाँ रखे एक लेखक बड़ा सोच समझ के नाम रखता है ना जी वह दिमाग के होंगे हंजुआ के हादसे नाम रखने का की यदा कारण है बई इदा जी सब तो पहला सारे स्रोते जिन्हें जुड़े हुए हैं सारे पहला सारे प्यार भरी सत श्रीकाल सब तो पहला बाई जी का मैं बहुत ज़्यादा धन्यवाद करना चाहूँगा कि बाई जी ने मतलब इन्ना प्यार दिता कि जिमें कि असी अपने हुई है कोई बेगाने वाली तो कोई गल ही नहीं रखी बाई ने साडे नाल जिमें कि असी पहली बार मिले बाई नूं पहली दफ़ा मिले तो बहुत ही चंगे तरीके दे नाल प्यार सत्कार मिले बाई वालों। तो हुण मैं विषय ते आउणा चाहुणा कि हंजुआ दी किताब लिखण दा मेरा यही कारण सी कि जदों मैं आवाज़ ठीक आ रही है मड़े सॉरी बाई तुहानूं टोकिया आवाज़ देख ली कमेंटां दे विच कई वारी दसण लग जांदे ने पर आवाज़ नहीं आउंदी चलो बाई जी। हाँ जी तो मैं अपने परिवार नाल सांझियां करदा रहा गज़लां अपने अच्छा। दादा जी नाल महफल लाउंदा रहा शाम नूं असीं इकट्ठे बैठ जांदे आ साल हो गए पे क्योंकि जो मैं तीसरी जमात मैं उदो ढोलकी बजाना भी सीख गया मैं अज तक भी आंदी मैं बजा भी रहा गुरु घर भी जो कोई प्रोग्राम होंगे मैं उदो भी हिस्सा लेना अच्छा प्रोग्राम दे विच गुरु जी बिल्कुल बिल्कुल हाँ जी 2009 दे विच मेरे बहुत ही पुरस्कार पे ने घर दे विच रखे हुए जो कि मैं बिल्कुल जो मैं अकाल अकैडमी चीमा साहब तो प्राप्त किए अपने बचपन की पढ़ाई करने दौरान आवाज घट आ रही बिल्कुल अच्छा बी हाँ जी ते हंजुआ के हासे
सब तो पहला मैं टाइटल का सू जिक्र कर दें कि हंझुआ के हादसे का मतलब की है। देखो जो इंसान हसद उदों हादसे प्रगट होंगे, जो इंसान रोंद दुख के हों उदों हंझू प्रगट होंगे, पर हंझुआ के हादसे कि अपन हंझुआ के भी हादसे उभरने चाहिए ने, फिर ही असल जिंदगी है। हंझुआ के भी अपन खुशियां लैनिया चाहिए ने, क्योंकि दुख सुख है लीड़िया वगू ने इंसान के जिंदगी का बहुत बड़ा हिस्सा है। दुख भी ने तो सुख भी ने, यह नहीं है कि कल सुखी ने तो दुख आवे ना, ये दोनों एक दूजे के बहुत ही ज़्यादा प्रभाव पाते हैं एक दूजे की जिंदगी। मन के चल भी जी किताब है, किताब बंदा किताब के जो जुड़ता जी बिल्कुल, जो कोई दुख के विचरता पढ़ता किताब न, हाँ जी, तो वह अपने दुखों का भार जो हौला घट कर लैंदा जी बिल्कुल, हौला कर लैंदा है ना जी बिल्कुल बिल्कुल। तो ये किताब है जी हंझुआ के हादसे, क्योंकि हर एक किताब होंगी है वह किसी ना किसी चीज़ को समर्पित होंगी है। कोई किताब अपने लेखक है जोड़ा वो अपने माँ बाप को समर्पित करता है, कोई अपने दोस्त मित्र बिछड़े हुए ने जोड़े इस दुनिया के बिल्कुल नहीं रहे इस समय उन्होंने समर्पित होंगी है। किसी की किताब है जी कुदरत समर्पित होंगी है, किसी की किताब होंगी है गुरुआ पीर समर्पित होंगी है, तो दूसरी किताब क्यों समर्पित जी ये समर्पित है। ये स्पैशल एक पेज बनया होंगे समर्पण का कि कुदरत दे अनसुलझे सवालों जिन्हां दे जवाब दी बूहे ते हरदम उड़ीक रहेगी। अच्छा जी जी, कि इसका भाव है कि कुदरत दे विच हाँ जी जी आ देखो जी आ लिखा हुआ समर्पण जी, इहदा अर्थ थोड़ा माड़ा दस दो। हाँ जी हाँ जी, कुदरत दे अनसुलझे सवालों नूं जिन्हां दे जवाब दी बूहे ते हरदम उड़ीक रहेगी। कहिंदा भाव कुदरत दे विच देखो आपां नूं कुदरत ने जन्म दित्ता, ਜਿਹੜੇ ਹੱਲ ਨੇ ਸਾਰੇ ਕੁਦਰਤ 'ਚ ਹੀ ਨੇ, ਕੁਦਰਤ 'ਚ ਕੁਦਰਤ 'ਚ ਹੀ ਨੇ। ਹੁਣ ਮੈਂ ਛੋਟੀ ਜਿਹੀ ਇੱਕ ਇਸ ਤੋਂ ਹਟ ਕੇ ਐਗਜ਼ਾਮਪਲ ਦੇਣਾ ਚਾਹੂੰਗਾ ਕਿ ਦਰਸ਼ਕ ਵੀਰਾਂ ਨੂੰ ਪਹਿਲਾਂ ਮਾੜੀ ਜਿਹੀ ਗਜ਼ਲ ਹੋ ਜੇ ਤੁਹਾਨੂੰ ਪਹਿਲਾਂ ਜੀ, ਕੋਈ ਗੱਲ ਨਹੀਂ ਗਜ਼ਲ ਹੋ ਜੇ ਪਹਿਲਾਂ, ਪਹਿਲਾਂ ਗਜ਼ਲ ਜਿਹੜੀ ਇਹਦੇ ਵਿੱਚ ਹੈ ਤੁਹਾਡੀ ਕੋਈ ਮਨਪਸੰਦ ਗਜ਼ਲ ਆ ਜਾਂ, ਕਿਉਂਕਿ ਲੇਖਕ ਜੀ ਨਾਲ ਸਾਰੀਆਂ ਗਜ਼ਲਾਂ ਮਨਪਸੰਦ ਹੁੰਦੀਆਂ। ਹਾਂਜੀ ਹਾਂਜੀ ਬਿਲਕੁਲ, ਪਰ ਤੁਸੀਂ ਇੱਕ ਗਜ਼ਲ ਉਹ ਜ਼ਰੂਰ ਸੁਣਾਓ ਜੀ। 2017 ਦੇ ਵਿੱਚ ਜਦੋਂ ਮੈਂ ਆਪਣੀ ਪਹਿਲਾ ਕੈਰੀਅਰ ਯੂਟਿਊਬ 'ਤੇ ਸਟਾਰਟ ਕੀਤਾ ਉਦੋਂ ਵੀ ਮੈਂ ਮਾਂ 'ਤੇ ਹੀ ਸਟਾਰਟ ਕੀਤਾ ਸੀ, ਅਤੇ ਜਦੋਂ ਮੇਰੀ ਪਹਿਲੀ ਪੁਸਤਕ ਆਈ ਸੀ ਅਧੂਰੀ ਕਵਿਤਾ ਉਹਦੇ ਨਾਮ, ਉਦੋਂ ਵੀ ਮਾਂ 'ਤੇ ਸੀ। ਅਤੇ ਇਸ ਕਿਤਾਬ 'ਚ ਵੀ ਤੁਸੀਂ ਦੇਖ ਸਕਦੇ ਹੋ ਸਾਰਿਆਂ ਨਾਲੋਂ ਪਹਿਲੀ ਕਵਿਤਾ ਮਾਂ 'ਤੇ ਹੀ ਹੈ। ਮਾਂ ਦੇਖੋ ਸਭ ਤੋਂ ਵੱਡੀ ਚੀਜ਼ ਹੈ, ਮੈਂ ਗੱਲ ਤੇਰੀ ਬਾਈ ਤਾਂ ਬਹੁਤ, ਮੈਂ ਤਾਂ ਸੋਚਿਆ ਨਹੀਂ ਸੀ ਵੀ ਤੂੰ ਮਾਂ 'ਤੇ ਗਜ਼ਲ ਗਾਏਗਾ ਹੈ ਨਾ, ਪਰ ਮਾਂ ਮੇਰੀ ਮਾਂ ਮੇਰੇ ਕੋਲੋਂ ਵਿਛੜ ਗਈ ਹੈ ਨਾ ਜੀ। ਮੇਰੀ ਮਾਂ ਇੱਕ ਮੈਂ ਕਹਿਣਾ ਚਾਹੁੰਦਾ ਸਾਰਿਆਂ ਨੂੰ, ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਸਭ ਤੋਂ ਪਹਿਲਾਂ ਤਾਂ ਇਸ ਨੌਜਵਾਨ ਤੋਂ ਜ਼ਰੂਰ ਕੁਝ ਸਿੱਖਣ। ਸਾਡੀ ਨੌਜਵਾਨੀ ਹੈ ਜਿਹੜੀ ਅੱਜ ਨਸ਼ਿਆਂ ਦੇ ਵਿੱਚ ਦਲ ਦਲ ਦੇ ਵਿੱਚ ਫਸੀ ਜਾਂਦੀ ਆ, ਪਤਾ ਨਹੀਂ ਜਵਾਨੀ ਕਿੱਧਰ ਨੂੰ ਤੁਰੀ ਜਾਂਦੀ ਆ, ਪਰ ਮੈਂ ਕਹਿਣਾ ਵੀ ਇਸ ਨੌਜਵਾਨ ਤੋਂ 22 ਸਾਲਾਂ ਦੇ ਨੌਜਵਾਨ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਹੈ। ਜਿੱਥੇ ਕਿ ਗੱਲ ਮਾਂ ਦੀ ਆਈ ਆ, ਮੇਰਾ ਅਤੇ ਮੇਰੀ ਮਾਂ ਦਾ ਰਿਸ਼ਤਾ ਬੜਾ, ਮੰਨ ਕੇ ਚੱਲ ਹਰ ਇੱਕ ਦਾ ਰਿਸ਼ਤਾ ਹੁੰਦਾ, ਪਰ ਜੋ ਮਾਂ ਪੁੱਤਾਂ ਨੇ ਅਸੀਂ ਦੁੱਖ ਹੰਢਾਏ ਜ਼ਿੰਦਗੀ ਦੇ ਵਿੱਚ, ਮੇਰੀ ਮਾਂ ਜਿਹੜਾ ਅੱਜ ਮੇਰਾ ਅੱਜ ਜੋ ਸੁੱਖ ਦੀ ਘੜੀ ਨਹੀਂ ਮਾਣ ਸਕੀ, ਪਰ ਮੈਂ ਕੋਸ਼ਿਸ਼ ਇਹ ਕੀਤੀ, ਮੈਂ ਗੱਲ ਦੱਸਦਾ ਬਾਈ ਜੀ ਜੀ ਜੀ, ਮੇਰੀ ਮਾਂ ਜਦੋਂ ਮੇਰੀ ਮਾਂ ਬਿਮਾਰ ਹੋ ਗਈ ਕੈਂਸਰ ਦੇ ਨਾਲ, ਮੈਂ ਉਹਨੂੰ ਬਚਾਉਣ ਲਈ ਐਨ ਪੂਰੀ ਬਾਹਤਾ ਲਾਈ। ਜਦੋਂ ਇਸ ਦੁਨੀਆਂ ਦੇ ਵਿੱਚੋਂ ਚਲੀ ਗਈ, ਮੈਂ ਇੱਕ ਚੀਜ਼ ਮੰਨੀ ਵੀ ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਪਰਮਾਤਮਾ ਜੋ ਤੇਰਾ ਹੁਕਮ ਸੀਗਾ ਉਹ ਹੁਕਮ ਤੇਰਾ ਜੋ ਸੀਗਾ ਉਹ ਮਨਜ਼ੂਰ ਹੈ, ਪਰ ਮੈਂ ਆਪਣੇ ਹਰ ਇੱਕ ਮੈਂ ਆਪਦੀ ਮਾਂ ਨੂੰ ਬਚਾਉਣ ਲਈ ਕੋਈ ਕੋਸ਼ਿਸ਼ ਨਹੀਂ, ਮੰਨ ਕੇ ਚੱਲ ਵੀ ਕੋਈ ਕਮੀ ਨਹੀਂ ਸੀ ਸਾਡੀ ਇਲਾਜ ਕਰਾਉਣ ਲਈ ਹੋਰ ਕਰਾਉਣ ਲਈ, ਹੈ ਨਾ। ਇਸ ਕਰਕੇ ਮਾਂ ਦਾ ਜਿਹੜਾ ਪਿਆਰ ਆ ਉਹ ਹਰ ਇੱਕ ਨਾਲ ਹੀ ਹੁੰਦਾ, ਪਰ ਜ਼ਰੂਰੀ ਆ ਵੀ ਤੁਸੀਂ ਜਿਉਂਦੇ ਜੀ ਆਪਣੀ ਮਾਂ ਬਾਪ ਦੇ ਨਾਲ ਪਿਆਰ ਉਸ ਤਰ੍ਹਾਂ ਕਰੋ, ਆਪਣੇ ਮਾਵਾਂ ਨੂੰ ਸਾਂਭੋ। ਇਸ ਤੋਂ ਬਾਅਦ ਮਰਿਆਂ ਤੋਂ ਬਾਅਦ ਹੰਝੂ ਬਣਾਉਣ ਦਾ ਕੋਈ ਫਾਇਦਾ ਨਹੀਂ, ਉਹ ਇੱਕ ਡਰਾਮੇ ਵਾਲੇ ਹੰਝੂ ਹੁੰਦੇ ਨੇ, ਪਹਿਲਾਂ ਤੁਸੀਂ ਆਪਣੇ ਮਾਂ ਬਾਪ ਨੂੰ ਸਮਝੋ। ਹਾਂ ਬਾਈ, ਤੁਸੀਂ ਹੁਣ ਗੱਜਲ ਜ਼ਰੂਰ ਸੁਣਾਓ ਜੀ। ਮੇਰੇ ਘਰ ਦੀ ਰੌਣਕ ਮਾਂ ਮੇਰੀ, ਇਹ ਮੈਂ ਮੇਰੇ ਘਰ ਦੀ ਰੌਣਕ ਹਾਂਜੀ ਮਾਂ ਮੇਰੀ, ਮੈਂ ਸਭ ਤੋਂ ਪਹਿਲੀ ਕਿਤਾਬ ਜਿਹੜੀ ਪੜ੍ਹੀ ਸੀ ਉਹ ਦੇਬੀ ਮਖਸੂਸ਼ਪੁਰੀ ਦੀ ਪੜ੍ਹੀ ਸੀ, ਇਸ ਕਰਕੇ ਉਦੋਂ ਜਦੋਂ ਮੈਂ ਉਸ ਟਾਈਮ 'ਚ ਇਹ ਗਜ਼ਲ ਲਿਖੀ ਸੀ ਤਾਂ ਮੇਰੇ ਖਿਆਲ ਹੈ ਮੈਂ ਵਿੱਚ ਨਾਮ ਵੀ ਉਹਨਾਂ ਦਾ ਥੋੜ੍ਹਾ ਜਿਹਾ ਪਾਇਆ ਸੀਗਾ। ਹਾਂਜੀ, ਮੇਰੇ ਘਰ ਦੀ ਰੌਣਕ ਮਾਂ ਮੇਰੀ, ਜਿੱਥੇ ਖੇਡ ਰੋਏ ਉਹ ਥਾਂ ਮੇਰੀ, ਕਿਉਂਕਿ ਉਸੇ ਵਿਹੜੇ ਦੇ ਵਿੱਚ ਆਪਾਂ ਖੇਡਦੇ ਹਾਂ, ਹੱਸਦੇ ਖੇਡਦੇ ਹਾਂ, ਉਸੇ ਵਿਹੜੇ ਦੇ ਵਿੱਚ ਕਦੇ ਕਦੇ ਆਪਾਂ ਰੋਂਦੇ ਵੀ ਹਾਂ, ਕਰਲਾਉਣੇ ਵੀ ਹਾਂ, ਕਦੇ ਉਸੇ ਵਿਹੜੇ 'ਚ ਮਾਂ ਤੁਰ ਜਾਂਦੀ ਹੈ, ਉਸੇ ਵਿਹੜੇ 'ਚ ਮਾਂ ਤੁਰ ਜਾਂਦੀ ਹੈ, ਆ ਵਿਹੜੇ 'ਚ ਮੇਰੀ ਮਾਂ ਤੁਰ ਜੀ ਬਿਲਕੁਲ ਬਿਲਕੁਲ। ਮੇਰੇ ਘਰ ਦੀ ਰੌਣਕ ਮਾਂ ਮੇਰੀ, ਜਿੱਥੇ ਖੇਡ ਰੋਏ ਉਹ ਥਾਂ ਮੇਰੀ, ਜਿੱਥੇ ਬਹਿ ਕੇ ਮੁਖੜਾ ਹੱਸਦਾ ਸੀ ਉਹ ਰੌਣਕ ਦਾ ਘਰ ਵੱਸਦਾ ਸੀ, ਕਦੇ ਲੜ ਜਾਂਦੇ ਕਦੇ ਇੱਕ ਹੁੰਦੇ, ਜਦ ਰੋ ਲੈਂਦੇ ਤਾਂ ਲਿਖ ਹੁੰਦੇ, ਕਿਉਂਕਿ ਜਿਹੜਾ ਦੁਬਾਰਾ ਲੈਣ ਪੜੇ ਬਾਈ ਜੀ, ਕਦੇ ਲੜ ਜਾਂਦੇ ਕਦੇ ਇੱਕ ਹੁੰਦੇ, ਜਦੋਂ ਰੋ ਲੈਂਦੇ ਤਾਂ ਲਿਖ ਹੁੰਦੇ, ਕਿਉਂਕਿ ਜਦੋਂ ਲੇਖਕ ਹੈ ਉਹ ਕਦੇ ਕਦੇ ਜਦੋਂ ਦੁੱਖ ਦੇ ਵਿੱਚ ਹੁੰਦਾ ਤਾਂ ਉਹ ਕਿਸੇ ਨੂੰ ਮੇਰੇ ਖਿਆਲ ਪ੍ਰਗਟ ਕਰਕੇ ਦੱਸ ਨਹੀਂ ਸਕਦਾ ਹੁੰਦਾ ਦੁੱਖ, ਉਹ ਲਿਖਣ ਲੱਗ ਜਾਂਦਾ ਫਿਰ ਆਪਣੇ ਜਿਹੜੇ ਦੁੱਖ ਹੁੰਦੇ ਨੇ ਅੰਦਰਲੇ ਹਾਵ ਭਾਵ ਹੁੰਦੇ ਨੇ, ਕਿ ਉਸੇ ਘਰ ਦੇ ਵਿੱਚ ਹੀ ਆਪਾਂ ਕਦੇ ਕਦੇ ਥੋੜ੍ਹੀ ਬਹੁਤੀ ਮਤਭੇਦ ਹੋਈ ਜਾਂਦੇ ਨੇ, ਲੜਾਈ ਵੀ ਹੋ ਜਾਂਦੀ ਹੈ, ਕਦੇ ਕਦੇ ਮਿੰਟੋ ਬਾਅਦ ਇੱਕ ਵੀ ਹੋ ਜਾਂਦੇ ਆ। ਅਤੇ ਮਾਂ ਦਾ ਰਿਸ਼ਤਾ ਜਿਹੜਾ ਬਹੁਤ ਪਵਿੱਤਰ ਹੈ, ਮਖਸੂਸ਼ਪੁਰੀ ਸੁਣ ਲੈਂਦੇ ਹਾਂ ਫਿਰ ਲੋਰ ਅਨੋਖੀ ਲੈਂਦੇ ਹਾਂ, ਜਪਿੰਦਰ ਦੀ ਅਰਦਾਸ ਉਹੀ, ਮੇਰੇ ਘਰ ਦੀ ਰੌਣਕ ਮਾਂ ਮੇਰੀ, ਮੇਰੇ ਘਰ ਦੀ ਰੌਣਕ।
माँ मेरी जपिंदर की अरदास है जी हमेशा यही रहूगी कि मेरे घर की रौनक माँ है ते हमेशा बनी रहे किसी की माँ माँ पुत को बिछड़े ना जी बिल्कुल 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 परमात्मा अगे अरदास करते हैं। मैं बहुत कद कई बार ना मैं अपना मेरा मन भरिया हों मेरी माँ मेरे को नहीं है पर मैं ना असल जो ना बंदा मैं मेरी माँ तो बाद मैं गुरु घर जुड़िया है ना मैं वो फिर जो ना तुम गुरबाणी थोड़ा दुख हौला कर दें दुख हौला कर दें वो फिर जो तुम एक चीज़ मेरे हमेशा याद आती है भी वह हुक्म है जी हुक्म परमात्मा का हुक्म है जो हुक्म के ही सारा कुछ आता है जी बिल्कुल इस करके ये भी गल हाँ जी हाँ अगली कोई तुम मन के चल एक दूजी गल बी तुम जी उदाहरण वाली गोल दोबारा दस कि उदाहरण देना चाहते थे मेरे ख्याल दिमाग दे विच हुण स्किप हो गया क्योंकि आपां हुण आ मैनूं किताब बारे जरूर दसो जी किसी ने किताब खरीदनी है ये किवें खरीद सकदा किवें ओह किताब ये पढ़ सकदा जी किवें किताब जां तुहाडे कोलों जा सकदा जां किस तरह दा जिहड़ा ओह बंदे ने किसी दे कोल किताब जा सकदी उहदे बारे जरूर दसो। हाँ जी किताब देखो जी जे किसी ने भी खरीदनी है वैसे मैं 16 किताबां जी आपां सिद्धू साहिब जलंधर भेजिया हुई ने उत्थे लाइब्रेरी च अच्छा ते बहुत चंगी लाइब्रेरी है उत्थों बहुत किताबां पढ़नियां हुंदियां ने कई वारी उत्थों ही ऑर्डर कराउणे आ हाँ जी ते उत्थों मिल सकदी है नंबर पा दांगे कोई गल नहीं ते जे आ नंबर उहदा सारा कुछ नहीं नहीं ये नहीं है ते एक फिलहाल मैं जे अपना नंबर बोलदा तां कोई गल नहीं हाँ ते 73474 5907 इस नंबर ते तुसीं कदों भी ऑर्डर कर सकदे हो डाक खर्च फ्री डाक खर्च ਹੋਊਗਾ ਘਰੇ ਤੁਹਾਨੂੰ ਬੈਠੇ ਨੂੰ ਕਿਤਾਬ ਤੁਹਾਡੇ ਘਰੇ ਆ ਜਾਊਗੀ 73474 5907 ਇਸ ਨੰਬਰ ਤੁਸੀਂ ਕਦੋਂ ਵੀ ਪੁੱਛ ਸਕਦੇ ਹੋ ਕਿਤਾਬ ਆਰਡਰ ਕਰ ਸਕਦੇ ਹੋ ਇਹ ਜੀ ਜਿਹੜੀ ਪਬਲੀਕੇਸ਼ਨ ਨੇ ਛਾਪੀ ਹੈ ਹਾਂਜੀ ਉਹਨਾਂ ਦੀ ਡਾਟਾ ਲਿਖਿਆ ਹੋਇਆ ਹੈ ਸੂਰਜਾਂ ਦੇ ਵਾਰਸ ਪਬਲੀਕੇਸ਼ਨ ਵੱਲੋਂ ਇਹ ਕਿਤਾਬ ਹੈ ਜਿਹੜੀ ਛਪੀ ਹੋਈ ਹੈ ਅੱਛਾ ਜੀ ਸੋ ਮੈਂ ਵੀਰ ਜੀ ਇੱਕ ਹੋਰ ਗੱਲ ਉਹਨਾਂ ਦਾ ਵੀ ਧੰਨਵਾਦ ਕਰ ਦਿਓ ਜਿਹੜਾ ਬਿਲਕੁਲ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਗੁਰਪ੍ਰੀਤ ਸਿੰਘ ਥਿੰਡ ਦਾ ਬਠਿੰਡਾ ਜ਼ਿਲ੍ਹਾ ਦੇ ਵਿੱਚ ਰਹਿੰਦੇ ਨੇ ਰਾਮਪੁਰਾ ਫੂਲ ਉਹਨਾਂ ਦੇ ਨੇੜੇ ਭੁੰਦੜ ਪਿੰਡ ਰਹਿੰਦੇ ਨੇ ਗੁਰਪ੍ਰੀਤ ਸਿੰਘ ਥਿੰਡ ਸੋ ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ ਮੇਰੀ ਭੈਣ ਆਤਮਜੀਤ ਕੌਰ ਜਿਨ੍ਹਾਂ ਨੇ ਬੁੱਕ ਟਾਈਪ ਕੀਤੀ ਅੱਛਾ ਜੀ ਜਿਨ੍ਹਾਂ ਨੇ ਟਾਈਪ ਕੀਤੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਬਾਈ ਜੀ ਦਾ ਤਾਂ ਧੰਨਵਾਦ ਪਹਿਲਾਂ ਹੀ ਹੈ ਸਭ ਤੋਂ ਪਾਨਾ ਸਿੱਧੂ ਭਾਅ ਜੀ ਸਾਡੇ ਨਾਲ ਬਹੁਤ ਚੰਗੇ ਤਰੀਕੇ ਨਾਲ ਜੁੜੇ ਨੇ ਪੰਜਾਬ ਦੀ ਗੱਲ ਕਰਦੇ ਨੇ ਆਪਣੇ ਸੱਭਿਆਚਾਰ ਦੀ ਕੌਮੀਅਤ ਦੀ ਗੱਲ ਕਰਦੇ ਨੇ ਸੋ ਬਹੁਤ ਬਹੁਤ ਧੰਨਵਾਦ ਹੈ ਅਤੇ ਇਸ ਕਰਕੇ ਅਸੀਂ ਮੈਂ ਚਾਹੁੰਦਾ ਕਿ ਨੌਜਵਾਨਾਂ ਨੂੰ ਜਿਹੜੀ ਮੈਂ ਗੱਲ ਉਹ ਪਹਿਲਾਂ ਕਹਿਤੀ ਵੀ ਸਿੱਖਣ ਦੀ ਲੋੜ ਹੈ ਦੂਜੀ ਗੱਲ ਵੀ ਇਸ ਨੌਜਵਾਨ ਨੂੰ ਸਿੱਖਣ ਦੀ ਲੋੜ ਹੈ ਦੂਜੀ ਗੱਲ ਵੀ ਮੈਂ ਇਹ ਆਪਣਾ ਜਿਹੜਾ ਨੌਜਵਾਨ ਆ ਭਰਾ ਸਾਡਾ ਇਹ ਬੁਲੰਦੀਆਂ 'ਤੇ ਜਾਵੇ ਇਹਨੂੰ ਸਪੋਰਟ ਕਰਨ ਦੀ ਲੋੜ ਹੈ ਕਿਉਂਕਿ ਕੋਈ ਰਾਈਟਰ ਆ ਕੋਈ ਲੇਖਕ ਹੈ ਸਾਡੇ ਇਤਿਹਾਸ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹਨੇ ਕਲਮਾਂ ਦੇ ਵਿੱਚ ਪਰੋਣਾ ਅਤੇ ਇੱਕ ਨਾ ਬਾਈ ਜਿਵੇਂ ਵੀ ਕੋਈ ਹੁਣ ਜਿਹੜੀਆਂ ਮੰਨ ਕੇ ਚੱਲ ਜਿਸ ਤਰ੍ਹਾਂ ਮੈਂ ਤੁਹਾਨੂੰ ਇੱਕ ਤੁਹਾਡੇ ਅੱਗੇ ਬੇਨਤੀ ਕਰਦਾ ਜੀ ਬਿਲਕੁਲ ਜਿਸ ਤਰ੍ਹਾਂ ਪਿੱਛੇ ਬਹੁਤ ਵੱਡਾ ਇਤਿਹਾਸ ਪੰਜਾਬ ਦਾ ਅੰਦੋਲਨ ਚੱਲ ਕੇ ਹਟਿਆ ਹਾਂਜੀ ਕੋਸ਼ਿਸ਼ ਕਰਿਓ ਵੀ ਉਹਨੂੰ ਵੀ ਕਲਮਾਂ ਦੇ ਵਿੱਚ ਪਰੋਮੋ ਕਿਉਂਕਿ ਜਿਹੜੀਆਂ ਅਸੀਂ ਇੱਕ ਆਪਦੀ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡਾ ਅੰਦੋਲਨ ਦੇਖਿਆ ਜੀ ਬਿਲਕੁਲ ਹੈ ਨਾ ਸਾਡੇ ਮੇਰੇ ਬਾਪੂ ਨੇ ਹੋਰ ਬੜੇ ਅੰਦੋਲਨ ਦੇਖੇ ਹੋਣੇ ਮੇਰੇ ਆਪਣੇ ਦਾਦਿਆਂ ਨੇ ਬੜੇ ਹੋਰ ਅੰਦੋਲਨ ਦੇਖੇ ਹੋਣੇ ਕੋਸ਼ਿਸ਼ ਕਰਨਾ ਹੁਣ ਤੁਹਾਡੀਆਂ ਨਿਗਾਹਾਂ ਦੇ ਵਿੱਚ ਤੁਹਾਡੇ ਦਿਮਾਗ ਦੇ ਵਿੱਚ ਉਹ ਗੱਲਾਂ ਹੋਣਗੀਆਂ ਅੰਦੋਲਨ ਬਿਲਕੁਲ ਬਿਲਕੁਲ ਜੀ ਕਿਉਂਕਿ ਉਹਨੂੰ ਕੋਸ਼ਿਸ਼ ਕਰਨਾ ਵੀ ਕਿਸੇ ਨਾ ਕਿਸੇ ਕਿਉਂਕਿ ਹੋਰ ਬਹੁਤ ਸਾਰੇ ਰਾਈਟਰ ਪ੍ਰੋ ਰਹੇ ਹੋਣਗੇ ਹਾਂਜੀ ਜਿਹੜੇ ਇਤਿਹਾਸਕਾਰ ਹੁੰਦੇ ਨੇਗੇ ਰਾਈਟਰ ਹੁੰਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਤਿਹਾਸ ਹੈ ਉਹ ਜਿਹੜੇ ਤੁਹਾਡੇ ਲੇਖਕਾਂ ਜ਼ਰੀਏ ਹੀ ਲੋਕਾਂ ਤੱਕ ਪਹੁੰਚਦਾ ਉਹ ਉਸ ਚੀਜ਼ ਦੇ ਵਿੱਚ ਉਹ ਕਲਮ ਦੇ ਵਿੱਚ ਸਮੋ ਜਾਂਦਾ ਉਹਨੂੰ ਕੋਸ਼ਿਸ਼ ਕਰਨੀ ਅਜਿਹਾ ਕੋਈ ਹੋਰ ਵੀ ਕੋਈ ਘਟਨਾ ਵਾਪਰਦੀ ਹੈ ਹੈ ਨਾ ਉਹਨੂੰ ਸਮੇਂ ਸਮੇਂ ਅਨੁਸਾਰ ਇੱਕ ਇਤਿਹਾਸ ਰਾਈਟਰ ਨੇ ਜਿਹੜੇ ਲੇਖਕ ਨੇ ਉਹਨੂੰ ਪਰੋ ਦਿੰਦੇ ਨੇ ਜੀ ਬਿਲਕੁਲ ਬਿਲਕੁਲ ਉਹ ਜਿਹਾ ਜ਼ਰੂਰ ਕੋਸ਼ਿਸ਼ ਮੈਂ ਬਹੁਤ ਮੈਂ ਜ਼ਰੂਰ ਤੁਹਾਡੀ ਗੱਲ 'ਤੇ ਖਰਾ ਉਤਰੂੰਗਾ ਮੈਂ ਜ਼ਰੂਰ ਕੋਸ਼ਿਸ਼ ਕਰੂੰਗਾ ਹੁਣ ਇਸੇ ਸਾਲ ਦੇ ਵਿੱਚ ਆਪਣੀ ਤੀਸਰੀ ਅਤੇ ਚੌਥੀ ਪੁਸਤਕ ਆਊਗੀ ਮੈਂ ਪੂਰੀ ਕੋਸ਼ਿਸ਼ ਕਰੂੰਗਾ ਪੰਜਵੀਂ ਪੁਸਤਕ ਜਾਂ ਤੀਜੀ ਪੁਸਤਕ ਕਿਸਾਨੀ ਅੰਦੋਲਨ 'ਤੇ ਮੈਂ ਜ਼ਰੂਰ ਲਿਖੂੰਗਾ ਇਹ ਅੱਜ ਸਰੋਤਿਆਂ ਨਾਲ ਭਾਨਾ ਸਿੱਧੂ ਸਾਹਿਬ ਨਾਲ ਵਾਅਦਾ ਹੈ ਕਿ ਮੈਂ ਜ਼ਰੂਰ ਕਿਸਾਨੀ ਅੰਦੋਲਨ 'ਤੇ ਇੱਕ ਕਿਤਾਬ ਪੂਰੀ ਮੋਟੀ ਕੋਈ ਇਹ ਨਹੀਂ ਵੀ ਫਾਰਮੈਲਿਟੀ ਕਰਤੀ ਪਤਲੀ ਜਿਹੀ ਕਿਤਾਬ ਲਿਖਤੀ ਪੂਰੀ ਮੋਟੀ ਮਤਲਬ ਰੌਂਗਟੇ ਖੜੇ ਹੋ ਜਾਣ ਦੇਖਣ ਵਾਲੇ ਦੀ ਵੀ ਹਾਂ ਯਾਰ ਜ਼ਰੂਰ ਪੜ੍ਹਨ ਵਾਲੀ ਚੀਜ਼ ਹੈ ਜ਼ਰੂਰ ਪੜ੍ਹਨੀ ਚਾਹੀਦੀ ਹੈ ਬਿਲਕੁਲ ਬਾਈ ਅਤੇ ਮੈਂ ਇੱਕ ਦੋ ਗਜ਼ਲਾਂ ਜੇਕਰ ਹੋਰ ਸ਼ੇਅਰ ਕਰਦਾ ਜੀ ਮਾਂ ਬੋਲੀ 'ਤੇ ਮੈਂ ਸ਼ੇਅਰ ਕਰਨਾ ਚਾਹੁੰਦਾ ਜੋ ਕਿ ਇਸ ਬੁੱਕ ਦੇ ਵਿੱਚ ਦਰਜ ਹੈ ਹਾਂਜੀ ਮਾਂ ਬੋਲੀ ਦੇਖੋ ਅੱਜ ਕੱਲ੍ਹ ਆਪਣੇ ਜਵਾਕਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਹਾਰਡ ਬਾਉਂਡ ਬੁੱਕ ਕਿਹੜੀ ਹੁੰਦੀ ਹੈ ਪੇਪਰਬੈਕ ਬੁੱਕ ਕਿਹੜੀ ਹੁੰਦੀ ਹੈ ਹਾਂਜੀ ਸੋ ਆਪਾਂ ਨੂੰ ਨੌਲੇਜ ਲੈਣੀ ਚਾਹੀਦੀ ਹੈ ਕੁਛ ਕੁ ਜਿਹੜੇ ਇਹਨਾਂ ਕਿਤਾਬਾਂ ਦੇ ਵਿੱਚ ਸ਼ਬਦਾਵਲੀ ਹੁੰਦੀ ਹੈ ਕੁਛ ਕੁ ਫਾਰਸੀ ਭਾਸ਼ਾ ਦੀ ਹੁੰਦੀ ਹੈ ਦਰਜ ਕੁਛ ਕੁ ਉਰਦੂ ਭਾਸ਼ਾ ਦੀ ਵੀ ਹੁੰਦੀ ਹੈ ਇਹ ਆਪਾਂ ਨੂੰ ਜ਼ਿਆਦਾਤਰ ਜਿਹੜੀ ਸ਼ਾਇਰੀ ਮਿਲਦੀ ਹੈ ਇਹ ਲਹਿੰਦੇ ਪੰਜਾਬ ਦੀ ਸ਼ਾਇਰੀ ਪੜ੍ਹਨ ਨੂੰ ਮਿਲਦੀ ਹੈ ਜਿਹੜੀ ਉਹਦੇ ਵਿੱਚ ਜ਼ਰੂਰ ਦਰਜ ਹੁੰਦੀ ਹੈ ਉਹ ਕਿਤਾਬਾਂ ਉਹੋ ਜਿਹੀਆਂ ਜ਼ਰੂਰ ਪੜ੍ਹਨੀਆਂ ਚਾਹੀਦੀਆਂ ਨੇ ਅੱਜ ਕੱਲ੍ਹ ਜਿਹੜੇ ਮੁੰਡੇ ਨੌਜਵਾਨ ਨੇ ਉਹ ਰੀਲਾਂ ਦੇ ਵਿੱਚ ਆਪਣੀ ਸ਼ਾਇਰੀ ਪਾ ਰਹੇ ਨੇ ਜਾਂ ਤਾਂ ਉਹ ਕੁੜੀਆਂ ਨੂੰ ਬਦਨਾਮ ਕਰ ਰਹੇ ਨੇ ਹਾਂਜੀ
ਸੁਣਿਆ ਹੀ ਹੋਏਗਾ, ਬਹੁਤ ਟ੍ਰੈਂਡਿੰਗ ਚੱਲ ਰਿਹਾ ਹੈ। ਹਾਂ, ਜਾਂ ਉਹ ਲੜਨ ਦੀਆਂ ਗੱਲਾਂ ਕਰਦੇ ਨੇ ਵੀ ਅਸੀਂ ਐਂ ਕਰ ਦਾਂਗੇ, ਅਸੀਂ ਐਂ ਕਰ ਦਾਂਗੇ। ਇਹ ਪੰਜਾਬੀਅਤ ਇਹ ਇਜਾਜ਼ਤ ਨਹੀਂ ਦਿੰਦੀ ਹੈ। ਗੁਰੂ ਗੋਬਿੰਦ ਸਿੰਘ ਜੀ ਨੇ 52 ਕਵੀਆਂ ਨੂੰ ਸਤਿਕਾਰਯੋਗ ਸਥਾਨ ਦਿੱਤਾ ਸੀ ਬਹੁਤ ਜ਼ਿਆਦਾ। ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਨੇ 52 ਕਵੀਆਂ ਨੂੰ 52 ਕਵੀਆਂ ਨੂੰ ਬਹੁਤ ਜ਼ਿਆਦਾ ਸਤਿਕਾਰਯੋਗ ਸਥਾਨ ਦਿੱਤਾ ਸੀ। ਉਹਦੇ ਵਿੱਚ ਮੇਰੇ ਖਿਆਲ ਹੈ ਭਾਈ ਨੰਦ ਲਾਲ ਜੀ, ਭਾਈ ਨੰਦ ਲਾਲ ਜੀ ਉਹ ਵੀ ਮੌਜੂਦ ਨੇ। ਹਾਂਜੀ, ਸੋ ਆਪਾਂ ਨੂੰ ਇਹ ਚੀਜ਼ਾਂ ਪੜ੍ਹਨੀਆਂ ਚਾਹੀਦੀਆਂ ਨੇ, ਜਿਵੇਂ ਕਿ ਮੈਂ ਪੰਜਾਬੀ ਮਾਂ ਬੋਲੀ 'ਤੇ ਲਿਖਿਆ ਸੀਗਾ, ਉਹ ਮੈਂ ਗਜ਼ਲ ਤੁਹਾਡੇ ਅੱਗੇ ਸਾਂਝੀ ਕਰਨ ਜਾ ਰਿਹਾ। ਅਸੀਂ ਜ਼ੋਰ ਬਹੁਤ ਹੈ ਲਾ ਲਿਆ, ਅਸੀਂ ਜ਼ੋਰ ਬਹੁਤ ਹੈ ਲਾ ਲਿਆ, ਇੱਕ ਵਾਰੀ ਤਾਂ ਦਿਖਾ ਦਈਏ। ਮੈਂ ਪਰਬਤ ਉੱਤੇ ਖੜਾ ਹਾਂ, ਚੜ੍ਹ ਕੇ ਦੁਨੀਆਂ ਨੂੰ ਦਿਖਾ ਦਈਏ। ਕਿਤਾਬਾਂ ਲਿਖਣਾ ਖੁਦ ਤੋਂ ਸਿੱਖ ਲਿਆ, ਕਿਤਾਬਾਂ ਲਿਖਣਾ ਖੁਦ ਤੋਂ ਸਿੱਖ ਲਿਆ, ਹੁਣ ਦੁਨੀਆਂ ਨੂੰ ਸਿਖਾ ਦਈਏ। ਕਈ ਗੱਲਾਂ ਅਸੀਂ ਜੋ ਲਿਖੀਆਂ ਨਹੀਂ, ਹੁਣ ਕਲਮ ਨੂੰ ਲਿਖਾ ਦਈਏ। ਭੱਜ ਦੌੜ ਅੰਨੇਵਾਹ ਚੱਲ ਰਹੀ, ਭੱਜ ਦੌੜ ਅੰਨੇਵਾਹ ਚੱਲ ਰਹੀ, ਇੱਕ ਵਾਰੀ ਤਾਂ ਖੜਾ ਦਈਏ। ਸਾਹਿਤ ਨਾਲੋਂ ਬੱਚੇ ਟੁੱਟ ਰਹੇ, ਸਾਹਿਤ ਨਾਲੋਂ ਬੱਚੇ ਟੁੱਟ ਰਹੇ, ਸਾਹਿਤ ਨਾਲੋਂ ਬੱਚੇ ਟੁੱਟ ਰਹੇ, ਪੰਜਾਬੀ ਉਹਨਾਂ ਨੂੰ ਪੜ੍ਹਾ ਦਈਏ। ਜਪਿੰਦਰ ਅਲੋਪ ਬਹੁਤ ਹੈ ਹੋ ਗਈ ਮਾਂ ਬੋਲੀ ਨੂੰ, ਹੁਣ ਸੋਨੇ 'ਚ ਜੜਾ ਦਈਏ। ਕਿ ਮਾਂ ਬੋਲੀ ਨੂੰ ਹੁਣ ਸੱਚੀ ਲੋੜ ਹੈ ਕਿ ਜੜਾਉਣਾ ਪਊ ਸੋਨੇ 'ਚ ਦੁਬਾਰੇ, ਸੋਨੇ ਦੀ ਚਿੜੀ ਦੁਬਾਰੇ ਬਣਾਉਣਾ ਪਊ ਪੰਜਾਬ ਨੂੰ, ਬਹੁਤ ਹੀ ਜ਼ਿਆਦਾ ਲੋੜ ਹੈ। ਸਹੀ ਗੱਲ ਹੈ, ਭਟਕ ਰਹੇ ਹੁਣ ਅਸੀਂ ਆਪਣੀ ਬੋਲੀ ਭੁੱਲ ਗਏ ਜੀ। ਫਰਜ਼ ਕਰ ਹੁਣ ਅਸੀਂ ਮੰਨ ਕੇ ਚੱਲ ਸਕੂਲਾਂ ਦੇ ਵਿੱਚ ਇੱਥੇ ਕੌਨਵੈਂਟਾਂ 'ਚ ਲੱਗੀ ਜਾਂਦੇ ਹਾਂ, ਜਾਂ ਸਾਡੇ ਕਈ ਭਰਾ ਆਪਣੀ ਇਸ ਮਜ਼ਬੂਰੀ ਕਰਕੇ ਇੱਥੋਂ ਪੰਜਾਬ ਦੇ ਵਿੱਚੋਂ ਬਾਹਰ ਚਲੇ ਗਏ, ਕਿਉਂਕਿ ਉਹਨਾਂ ਨੂੰ ਚਲੋ ਉਹਨਾਂ ਦਾ ਵੀ ਜਾਣਾ ਆਪਾਂ ਕਿਤੇ ਨਾ ਕਿਤੇ ਜਾਇਜ਼ ਮੰਨਦੇ ਹਾਂ, ਪਰ ਵਿਦੇਸ਼ਾਂ ਦੇ ਵਿੱਚ ਜਾਓ, ਤਰੱਕੀ ਕਰੋ, ਪਰ ਜਿਹੜੀ ਤੁਹਾਡੀ ਆਪਣੀ ਪੰਜਾਬੀ ਮਾਂ ਬੋਲੀ ਆ, ਆਪਣੇ ਬੱਚਿਆਂ ਨੂੰ ਪੜ੍ਹਾਓ ਜੀ। ਸਭ ਤੋਂ ਪਹਿਲਾਂ ਕਾਇਦਾ ਪੰਜਾਬੀ ਮਾਂ ਬੋਲੀ ਦੇ ਲੈ ਕੇ ਦੋ, ਇਹ ਨਾ ਹੋਵੇ ABC ਉਹਦੇ ਮੂਹਰੇ ਧਰ। ਬਿਲਕੁਲ ਬਿਲਕੁਲ, ਸਭ ਤੋਂ ਪਹਿਲਾਂ ਜਿਵੇਂ ਕਿ ਆਪਾਂ ਨੂੰ ਹੁੰਦਾ, ਆਪਾਂ ਛੋਟੇ ਛੋਟੇ ਹੁੰਦੇ, ਮੇਰੇ ਯਾਦ ਆ ਗੱਲ, ਆਪਾਂ ਨੂੰ ਊੜੇ ਵਾਲਾ ਕਾਇਦਾ ਲੈ ਕੇ ਦਿੱਤਾ ਜਾਂਦਾ, ਊੜਾ ਊਠ ਐਵੇਂ, ਹੈ ਨਾ। ਹਾਂਜੀ ਹਾਂਜੀ, ਪਹਿਲਾਂ ਪੰਜਾਬੀ ਵਾਲਾ ਹੀ ਕਾਇਦਾ ਹੁੰਦਾ ਕਿ ਹੁਣ ਇਹ ਨਾ ਹੋਵੇ ਮੂਹਰੇ ABC ਵਾਲਾ ਜਾਂ ਕੋਈ ਹੋਰ ਕਿਸੇ ਭਾਸ਼ਾ ਵਾਲਾ ਧਰੋਂ। ਇਹ ਪੰਜਾਬੀਆਂ ਨੂੰ ਹੱਥ ਬੰਨ ਕੇ ਗੁਜ਼ਾਰਿਸ਼ ਆ, ਬੇਨਤੀ ਹੈ। 8ਵੀਂ ਕਲਾਸ ਜਦੋਂ ਪਾਰ ਕਰਦੇ ਹਾਂ, 9ਵੀਂ 'ਚ ਹੁੰਦੇ ਹਾਂ, ਪੰਜਾਬੀ ਭਾਸ਼ਾ ਬੰਦ ਹੋ ਜਾਂਦੀ ਹੈ। ਹਾਂਜੀ, 9ਵੀਂ ਤੋਂ ਲੈ ਕੇ 12ਵੀਂ ਤੱਕ ਬੱਚਿਆਂ ਨੂੰ ਪੰਜਾਬੀ ਭਾਸ਼ਾ ਦੇਖਣ ਨੂੰ ਮਿਲਦੀ ਨਹੀਂ ਬਿਲਕੁਲ ਵੀ, ਬਹੁਤ ਬੁਰਾ ਹਾਲ ਹੈ। ਇਸ ਵਿਸ਼ੇ 'ਤੇ ਵੀ ਆਪਾਂ ਕਦੇ ਜ਼ਰੂਰ ਸਰਕਾਰ ਤੱਕ ਪਹੁੰਚਾਂਗੇ। ਜ਼ਰੂਰ ਬਾਈ ਜੀ ਜੀ, ਜ਼ਰੂਰ ਬਾਈ ਦਾ। ਤੁਹਾਨੂੰ ਪਤਾ ਕਿ ਇਸ ਚੀਜ਼ ਨੂੰ ਲੈ ਕੇ ਕੋਈ ਮਾੜੀ ਜਿਹੀ ਕਿਤੇ ਟਿੱਪਣੀ ਹੁੰਦੀ ਆ ਪੰਜਾਬ ਦੇ ਵਿੱਚ, ਉਹ ਐਨ ਪੂਰਾ ਲਾਲ ਹੋ ਜਾਂਦਾ ਵੀ ਯਾਰ ਮੇਰੀ ਪੰਜਾਬੀ ਮਾਂ ਬੋਲੀ ਲੱਖੇ ਦਾ ਦਿਨ ਰਾਤ ਉਹਦੇ ਕੋਲ ਵੀ ਤੁਹਾਡਾ ਜਿਹੜੀ ਇਹ ਆਹ ਸਾਰੀਆਂ ਗਜ਼ਲਾਂ ਵੀ ਸੁਣਾਵਾਂਗੇ ਜੀ। ਬਿਲਕੁਲ ਬਿਲਕੁਲ, ਕਿਤਾਬ ਵੀ ਉਦੋਂ ਦੁਬਾਰਾ ਇੱਕ ਵਾਰੀ ਅੱਗੇ ਹੋਰ ਲੋਕਾਂ ਦੇ ਰਿਪਬਲਿਕ ਤੋਂ ਕਰਾਵਾਂਗੇ, ਅਤੇ ਉਹਦਾ ਬੜਾ ਜ਼ੋਰ ਲੱਗਿਆ ਹੋਇਆ ਪੰਜਾਬੀ ਮਾਂ ਬੋਲੀ 'ਤੇ। ਬਿਲਕੁਲ ਜੀ, ਅਤੇ ਹੋਰ ਕੋਈ ਨੌਜਵਾਨਾਂ ਨੂੰ ਮੈਸੇਜ ਸੁਨੇਹਾ ਦੇਣਾ ਚਾਹੁੰਦੇ ਹਾਂ? ਮੈਂ ਨੌਜਵਾਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਆਪਦੇ ਬੱਚਿਆਂ ਅੱਗੇ ਕਦੇ ਵੀ ਮਾੜਾ ਨਾ ਬੋਲੋ, ਮੰਦਾ ਨਾ ਬੋਲੋ, ਫੋਨ ਨਾ ਚੱਕੋ। ਇੱਕ ਤਾਂ ਮੈਂ ਜਿਹੜੇ ਮੈਰਿਡ ਬੰਦੇ ਨੇ, ਜਿਹੜੇ ਆਪਣੇ ਪਿਤਾ ਸਮਾਨ ਨੇ, ਜਿਹੜੇ ਹੈ ਨਾ ਆਪਣੇ ਵੱਡੇ ਵੀਰ ਨੇ, ਕਿ ਆਪਦੇ ਬੱਚਿਆਂ ਉਰੇ ਕਿਤਾਬਾਂ ਜ਼ਰੂਰ ਚੱਕੋ, ਤਾਂ ਕਿ ਉਹ ਆਪਾਂ ਤੋਂ ਕੁਛ ਦੇਖ ਕੇ ਸਿੱਖਣ ਵੀ ਹਾਂ ਯਾਰ ਸਾਡਾ ਪਿਓ ਕਿਤਾਬਾਂ ਚੱਕ ਰਿਹਾ ਹੈ, ਵੀ ਅਸੀਂ ਕਿਤਾਬਾਂ ਪੜ੍ਹੀਏ। ਜੇ ਸਾਡਾ ਪਿਓ ਫੋਨ ਚਲਾ ਰਿਹਾ ਤਾਂ ਅਸੀਂ ਵੀ ਫੋਨ ਚਲਾਵਾਂਗੇ ਪਿੱਛੇ ਚੱਕ ਕੇ। ਹੁਣ ਵਿੱਚ ਸਿੱਧੂ ਸਾਹਿਬ ਬਹੁਤ ਟ੍ਰੈਂਡ ਚੱਲ ਰਿਹਾ, ਹੁਣ ਸਿੱਧੂ ਸਾਹਿਬ ਵਿੱਚ ਬੰਦੇ ਇਹੋ ਜਿਹੇ ਵੀ ਨੇ ਜੋ ਮੈਨੂੰ ਕਹਿੰਦੇ ਨੇ ਵੀ ਇਹ ਕੀ ਕੁੱਤੇ ਕੰਮ ਪਿਆ। ਇਹ ਵੀ ਮੈਨੂੰ ਕਿਹਾ ਗਿਆ ਇੱਥੋਂ ਤੱਕ ਕਿ ਤੇਰੇ ਬੱਚੇ ਕੱਲ੍ਹ ਨੂੰ ਗਾਲਾਂ ਕੱਢਿਆ ਕਰਨਗੇ ਸਾਡਾ ਪਿਓ ਕੀ ਕਰਦਾ ਰਿਹਾ, ਕਿਤਾਬਾਂ ਲਿਖਦਾ ਰਿਹਾ। ਇਹ ਤੱਕ ਸੋਚ ਦੇਖੋ ਤੁਸੀਂ ਪੰਜਾਬੀਆਂ ਦੀ। ਜਿਹੜੀ ਮੈਂ ਪਹਿਲਾਂ ਸ਼ੁਰੂ ਤੋਂ ਗੱਲ ਕਹੀ ਹੈ ਵੀ ਲਿਖਾਰੀ ਮੇਰੀ ਨਿਗਾਹ ਦੇ ਵਿੱਚ ਸਭ ਤੋਂ ਵੱਡਾ ਲਿਖਾਰੀ ਆ, ਲਿਖਾਰੀ ਮੇਰੀ, ਮੈਂ ਮਾਣ ਸਨ, ਮੈਂ ਸਨਮਾਨ ਤੈਨੂੰ ਇਸ ਕਰਕੇ ਬਹੁਤ ਜ਼ਿਆਦਾ ਦਿੱਤਾ ਕਿ ਮਨ ਦੀ ਗੱਲ ਵੀ ਲਿਖਾਰੀ ਇੱਕ ਬਹੁਤ ਵੱਡੀ ਚੀਜ਼ ਆ, ਲਿਖਣ ਵਾਲਾ ਲਿਖਾਰੀ ਰਾਈਟਰ ਇੱਕ ਬਹੁਤ ਵੱਡੀ ਚੀਜ਼ ਆ, ਠੀਕ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦੇਖੋ ਆਦਿ ਗ੍ਰੰਥ ਲਿਖਿਆ ਜੀ, ਚਲੋ ਗੁਰੂ, ਇਸ ਕਰਕੇ ਲਿਖਾਰੀ ਰਾਈਟਰ ਬਹੁਤ ਵੱਡੀ ਚੀਜ਼ ਹੁੰਦਾ ਹੈ। ਜੋ ਉਹਦੇ ਦਿਮਾਗ ਦੇ ਵਿੱਚ ਆਪਣੀ ਇੱਕ ਫਿਲਮ ਬਣਦੀ ਹੈ, ਫਿਲਮ ਬਣਾਉਣ ਤੋਂ ਪਹਿਲਾਂ ਐਕਟਰ ਦਾ ਕੋਈ ਐਡਾ ਵੱਡਾ ਰੋਲ ਨਹੀਂ ਹੁੰਦਾ ਜਿੱਡਾ ਵੱਡਾ ਰੋਲ ਰਾਈਟਰ ਦਾ ਹੁੰਦਾ, ਰਾਈਟਰ ਦਾ ਹੁੰਦਾ। ਗੀਤ ਬਣਦਾ ਇੱਕ, ਗੀਤ ਸਭ ਨੂੰ ਵਧੀਆ ਲੱਗਦਾ ਵੀ ਗੀਤ ਆਹ ਵੱਜ ਰਿਹਾ, ਗੀਤ ਸੋਹਣਾ, ਉਹਦਾ ਮਨੋਰੰਜਨ ਕਰਦਾ, ਪਰ ਸਭ ਤੋਂ ਵੱਡਾ ਕੰਮ ਹੁੰਦਾ ਰਾਈਟਰ ਦਾ ਜੀ, ਜੋ ਲਿਖਦਾ ਜੋ ਉਸ ਚੀਜ਼ ਨੂੰ ਲਿਖ ਕੇ ਦਿੰਦਾ। ਇੱਕ ਤਾਂ ਮੈਂ ਤੁਹਾਨੂੰ ਗੱਲ ਦੱਸ ਦਿੰਦਾ ਰਾਈਟਰ ਦਾ ਕੰਮ ਕੀ ਕਰਨਾ, ਇੱਕ ਤਾਂ ਮੰਨ ਕੇ ਯਾਰ ਰੋਟੀ ਹੈ ਨਾ, ਰੋਟੀ ਆਪਾਂ ਰੋਟੀ ਖਾਣੀ ਆ, ਇੱਕ ਤਾਂ ਰੋਟੀ ਸਾਰੀ ਪੂਰੀ ਬਣਾ ਕੇ ਖਾਣੀ, ਇੱਕ ਤੁਹਾਡੇ ਮੂਹਰੇ ਬਣੀ ਬਣਾਈ ਆ ਗਈ। ਹਾਂਜੀ, ਜਿਹੜਾ ਲੋਕਾਂ ਦਾ ਕੰਮ ਆ ਉਹ ਤਾਂ ਬਣੀ ਬਣਾਈ ਰੋਟੀ ਖਾਣੀ, ਰਾਈਟਰ ਦਾ ਕੰਮ ਆ ਸਾਰੀ ਰੋਟੀ ਨੂੰ ਬਣਾਉਣਾ, ਤਿਆਰ ਕਰਨਾ, ਮਨ ਕਿ ਚੱਲ ਆਟਾ ਗੁੰਨਣਾ, ਆਟਾ ਪਾਉਣਾ, ਦਾਲ ਚੀਰਨੀ, ਸਬਜ਼ੀ ਚੀਰਨੀ, ਫਿਰ ਉਹਨੂੰ ਦਾਲ ਨੂੰ ਬਣਾ ਕੇ ਲਿਆਉਣਾ, ਇਹ ਰਾਈਟਰ ਦਾ ਕੰਮ ਆ। ਇਸ ਕਰਕੇ ਰਾਈਟਰ ਬਹੁਤ ਵੱਡਾ ਮੇਰੀ ਨਿਗਾਹ ਦੇ ਵਿੱਚ, ਬਹੁਤ ਮਾਣ ਸਨਮਾਨ ਆ। ਰੋਟੀ ਤੋਂ ਇੱਕ ਗੱਲ ਸੁਧੂ ਸਾਹਿਬ ਹੋਰ ਜ਼ਿਆਦਾ ਹੀ ਹੈ, ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਨੀ ਚਾਹੀਦੀ ਆਪਾਂ, ਹੁਣ ਕੋਈ ਗੱਲ ਨਹੀਂ, ਹੁਣ ਸਮਾਂ ਲੱਗ ਰਿਹਾ ਪਰ ਮੈਸੇਜ ਆਵੇ ਉਹਨਾਂ ਤੱਕ। ਬਿਲਕੁਲ ਜੀ, ਅਤੇ ਦੇਖੋ ਦੋਸਤੋ, ਕਿਸਮਤ 'ਚ ਵਿਸ਼ਵਾਸ ਘੱਟ ਕਰੋ, ਕਰਮ 'ਚ ਵਿਸ਼ਵਾਸ ਜ਼ਿਆਦਾ ਕਰੋ। ਉਹ ਕਿਉਂ, ਕਾਰਨ ਦੱਸੂੰਗਾ। ਹੁਣ ਅੱਗੇ ਆਪਣੇ ਥਾਲ ਪਿਆ ਰੋਟੀ ਪਈ ਹੈ,
ਹੁਣ ਕਿਸਮਤ ਤਾਂ ਮੰਨੀਏ ਵੀ ਜੇ ਆਪੀ ਬੁਰਕੀ ਟੁੱਟ ਕੇ ਮੂੰਹ 'ਚ ਪੈ ਜੇ ਬਿਲਕੁਲ ਹੀ ਹਾਂ ਜੇ ਆਪਾਂ ਉਹਨੂੰ ਤੋੜ ਕੇ ਮੂੰਹ 'ਚ ਨਹੀਂ ਪਾਵਾਂਗੇ ਫਿਰ ਕਿਸਮਤ ਕੀ ਕਰੇਗੀ ਹਾਂ ਫਿਰ ਆਪਾਂ ਕਹਿ ਸਕਦੇ ਹਾਂ ਵੀ ਹਾਂ ਮੈਂ ਹੱਥਾਂ ਨਾਲ ਤੋੜੀ ਖਾਧੀ ਮੇਰੀ ਕਿਸਮਤ ਬਣ ਗਈ ਫਿਰ ਆਪਾਂ ਕਹਿ ਸਕਦੇ ਹਾਂ ਵੀ ਹਾਂ ਹੁਣ ਕਿਸਮਤ ਬਣੀ ਹੈ ਸੋ ਆਪਾਂ ਕਰਮ 'ਚ ਵਿਸ਼ਵਾਸ ਕਰੀਏ ਅਤੇ ਮੈਂ ਹੋ ਸਕਦਾ ਮੈਂ ਹੁਣ ਮੇਰਾ ਦਿਲ ਕਰ ਰਿਹਾ ਵੀ ਮੈਂ ਇੱਕ ਗਜ਼ਲ ਸ਼ੇਅਰ ਕਰਾਂ ਮੋਤੀ ਉਸ ਗਜ਼ਲ ਦਾ ਨਾਮ ਹੈ ਮੋਤੀ ਕਿ ਦੇਖੋ ਲੇਖਕ ਦਾ ਕੰਮ ਨਾ ਅਸਲੀ ਲੇਖਕ ਉਹ ਹੈ ਜੀ ਜੋ ਉਹਨੂੰ ਦਰਸਾਵੇ ਉਹ ਚੀਜ਼ ਅੱਗੇ ਲੈ ਕੇ ਆਵੇ ਜਿਹੜੀ ਦਿਖਦੀ ਨਹੀਂ ਜੋ ਛੁਪੀ ਹੋਈ ਹੈ ਛੁਪੀ ਹੋਈ ਨੂੰ ਦਿਖਾਉਣਾ ਹੀ ਲੇਖਕ ਦਾ ਕੰਮ ਹੈ ਹੁਣ ਮੋਤੀ ਆਪਾਂ ਨੂੰ ਤਾਂ ਪਤਾ ਨਹੀਂ ਵੀ ਮੱਛੀਆਂ ਖਾ ਜਾਂਦੀਆਂ ਨੇ ਜਾਂ ਖਾਂਦੀਆਂ ਨੇ ਮੈਂ ਤਾਂ ਕਦੇ ਦੇਖਿਆ ਨਹੀਂ ਹੋ ਸਕਦਾ ਦਰਸ਼ਕਾਂ ਨੂੰ ਪਤਾ ਹੋਵੇ ਦੇਖਿਆ ਹੋਵੇ ਕਦੇ ਮੱਛੀਆਂ ਨੂੰ ਮੋਤੀ ਖਾਂਦੇ ਹੋਏ ਸੋ ਉਸ ਚੀਜ਼ 'ਤੇ ਵੀ ਯਾਰ ਮੈਂ ਤਲਾਅ ਅੱਗੇ ਮੇਰੇ ਹੈ ਮੇਰੇ ਮੈਂ ਉਰੇ ਖੜ੍ਹਾਂ ਅੱਗੇ ਤਲਾਅ ਹੈ ਤਲਾਅ 'ਚ ਮੇਰੇ ਮੋਤੀ ਡਿੱਗ ਗਏ ਹੁਣ ਮੈਂ ਉਹ 'ਚੋਂ ਤਲਾਅ 'ਚੋਂ ਮੋਤੀ ਕੱਢਣੇ ਨੇ ਵੀ ਮੈਂ ਕੋਈ ਇਹੋ ਜਿਹੇ ਸੁਝਾਅ ਵਰਤਾਂ ਵੀ ਇਹੋ ਜਿਹੇ ਤਜਰਬੇ ਵਰਤਾਂ ਵੀ ਤਾਕਤ ਭਰੀ ਜਾਵੇ ਸੁਝਾਅ ਦੇ ਅੰਦਰ ਵੀ ਕਿਵੇਂ ਕੱਢੀਏ ਪਰ ਨਿਕਲ ਨਹੀਂ ਰਹੇ ਮੈਨੂੰ ਜਾ ਕੇ ਖੈਰ ਮਨਾਉਣੀ ਪਊਗੀ ਕਿਤੇ ਨਾ ਕਿਤੇ ਵੀ ਚਲੋ ਕੋਈ ਗੱਲ ਨਹੀਂ ਹੁਣ ਤਾਂ ਖਾ ਗਈਆਂ ਹੁਣ ਤਾਂ ਗਿਆ ਕੰਮ ਮੋਤੀ ਗਿਰ ਗਏ ਨੇ ਮੇਰੇ ਤਲਾਅ ਅੰਦਰ ਮੋਤੀ ਗਿਰ ਗਏ ਨੇ ਮੇਰੇ ਤਲਾਅ ਅੰਦਰ ਜੋ ਹੇਠਾਂ ਰਹਿੰਦੇ ਸੀ ਮੇਰੀ ਰਜਾ ਅੰਦਰ ਫਰਕ ਕਲਾਕਾਰੀਆਂ ਵਿੱਚ ਕੋਈ ਰਹਿਣਾ ਜਾਵੇ ਤਾਕਤ ਭਰ ਦਿਓ ਐਸੀ ਸੁਝਾਅ ਅੰਦਰ ਮੈਨੂੰ ਖੁਰਦੇ ਨਜ਼ਰ ਇਹ ਆਉਂਦੇ ਕਿਉਂ ਮੈਨੂੰ ਖੁਰਦੇ ਨਜ਼ਰ ਇਹ ਆਉਂਦੇ ਕਿਉਂ ਐਸੀ ਖੇਡ ਵਰਤ ਗਈ ਮੇਰੀ ਨਿਗਾਹ ਅੰਦਰ ਜਪਿੰਦਰ ਮੋਤੀ ਮਛਲੀਆਂ ਖਾ ਗਈ ਲੱਗਦਾ ਖੈਰ ਮਨਾ ਲੈ ਜਾ ਕੇ ਦਰਗਾਹ ਅੰਦਰ ਕਿ ਸ਼ਬਦਾਂ ਨੂੰ ਦੇਖੋ ਤੁਸੀਂ ਪਰੋਇਆ ਕਿਸ ਹਿਸਾਬ 'ਤੇ ਹੋਇਆ ਸੋ ਮੈਂ ਇਹੀ ਸੇਧ ਦੇਣਾ ਚਾਹੁੰਦਾ ਦਰਸ਼ਕਾਂ ਨੂੰ ਵੀ ਐਵੇਂ ਤੁਸੀਂ ਸਿੱਖਿਆ ਕਰੋ ਵਧੀਆ ਲਿਖੋਗੇ ਮੈਂ ਵੀ ਚਾਹੁੰਦਾ ਵੀ ਤੁਸੀਂ ਕਿਤਾਬਾਂ ਲਿਖਿਆ ਕਰੋ ਅੱਗੇ ਮੈਂ ਬਹੁਤ ਯਤਨ ਕਰ ਰਿਹਾ ਸਿੱਧੂ ਸਾਹਿਬ ਨਾਲ ਮਿਲ ਕੇ ਕਿ ਲਾਇਬ੍ਰੇਰੀ ਖੋਲ੍ਹੀ ਜਾਵੇ ਪਿੰਡ ਅਤੇ ਕਿਤਾਬਾਂ ਭਰਪੂਰ ਮਾਤਰਾ ਦੇ ਵਿੱਚ ਰੱਖੀਆਂ ਜਾਣ ਇਹ ਨਹੀਂ ਮੈਂ ਇਹ ਜ਼ਰੂਰ ਸੋਚਦਾ ਹੁੰਦਾ ਵੀ ਜਦੋਂ ਪਿੰਡ ਟੂਰਨਾਮੈਂਟ ਹੁੰਦੇ ਨੇ ਪਿੱਛੇ ਫੁੱਟਬਾਲ ਦੇ ਟੂਰਨਾਮੈਂਟ ਹੋਏ ਨੇ ਪਿੰਡ ਮੇਰੇ ਦਿਲ ਦੇ ਵਿੱਚ ਇਹ ਜ਼ਰੂਰ ਹੁੰਦਾ ਸੀ ਵੀ ਕੁੜੀਆਂ ਕਿਉਂ ਨਹੀਂ ਖੇਡਦੀਆਂ ਪਿੰਡ ਤੋਂ ਬਾਹਰ ਨਿਕਲ ਗਏ ਕੁੜੀਆਂ ਹਰ ਖੇਤਰ 'ਚ ਅੱਗੇ ਨੇ ਪਰ ਪਿੰਡ ਦੇ ਵਿੱਚ ਕੁੜੀਆਂ ਨੂੰ ਲੁਕੋਇਆ ਕੇ ਜਾਂਦੇ ਕਿਉਂ ਛੁੱਪ ਜਾਂਦੀਆਂ ਨੇ ਆਪਣਾ ਚਲੋ ਵਾਹਿਗੁਰੂ ਪਰਮਾਤਮਾ ਭਲੀ ਕਰੇ ਜਿਹੜੇ ਹੁਣ ਆਪਣੇ ਆਉਣ ਵਾਲੇ ਜਵਾਨੀ ਦੀ ਸੋਚ ਹੈ ਇਸ ਪ੍ਰਤੀ ਸਹੀ ਹੈ ਇਸ ਪ੍ਰਤੀ ਸਹੀ ਹੈ ਪਰਮਾਤਮਾ ਵਾਹਿਗੁਰੂ ਮਿਹਰ ਕਰੇ ਕੁੜੀਆਂ ਨੂੰ ਹੁਣ ਬਹੁਤ ਮੱਲਾਂ ਮਾਰ ਰਹੀਆਂ ਨੇ ਆਪਣੀਆਂ ਮੈਂ ਦੇਖਦਾ ਵੀ ਪੁੱਤਾਂ ਵਾਂਗੂ ਕੁੜੀਆਂ ਪਾਲਦੇ ਨੇ ਕਿਉਂਕਿ ਬਿਲਕੁਲ ਮੇਰੇ ਦੋ ਭੈਣਾਂ ਨੇ ਮੈਂ ਅੱਜ ਜੋ ਵੀ ਕੁਛ ਵੀ ਮਾੜਾ ਮੋਟਾ ਜੇ ਕੋਈ ਮੈਨੂੰ ਕੋਈ ਮਾੜੀ ਮੋਟੀ ਪਹਿਚਾਣ ਹੈ ਸਾਰੀਆਂ ਭੈਣਾਂ ਕਰਕੇ ਆਉਂਦੀਆਂ ਸਾਰਾ ਸਿਹਰਾ ਭੈਣਾਂ ਤੋਂ ਮਾਂ ਤੋਂ ਬਾਅਦ ਭੈਣਾਂ ਪਹਿਲਾਂ ਮਾਂ ਨੂੰ ਸਿਹਰਾ ਜਾਂਦਾ ਫਿਰ ਭੈਣਾਂ ਨੂੰ ਸਿਹਰਾ ਜਾਂਦਾ ਹੈ ਨਾ ਉਹ ਭੈਣਾਂ ਨੇ ਗਿਆ ਉਹ ਭੈਣਾਂ ਦੀ ਬਹੁਤ ਵੱਡੀ ਦੇਣ ਆ ਭੈਣ ਜਿਹਦੇ ਮਨ ਦਾ ਕੋਈ ਧੀ ਨਹੀਂ ਹੈਗੀ ਜਿਹਦੀ ਭੈਣ ਨਹੀਂ ਹੈਗੀ ਉਹ ਅਧੂਰਾ ਬੰਦਾ ਉਹ ਪੂਰਾ ਨਹੀਂ ਹੈਗਾ ਮੈਂ ਉਹਨੂੰ ਪੂਰਾ ਨਹੀਂ ਮੰਨਦਾ ਭੈਣ ਅਤੇ ਧੀ ਦਾ ਹੋਣਾ ਬਹੁਤ ਜ਼ਰੂਰੀ ਹੈ ਬਿਲਕੁਲ ਤਾਂ ਹੀ ਉਹਨੂੰ ਅਹਿਮੀਅਤ ਸਮਝ ਆਊਗੀ ਬਾਕੀ ਕੁੜੀਆਂ ਦੀ ਵੀ ਉਹਨੂੰ ਤਾਂ ਹੀ ਅਹਿਮੀਅਤ ਸਮਝ ਆਉਂਦੀ ਹੈ ਸੋ ਮੈਂ ਇਹੀ ਸੋਚਿਆ ਵੀ ਲਾਇਬ੍ਰੇਰੀ ਜਦੋਂ ਬਣੇਗੀ ਤਾਂ ਇੱਕ ਮੁੰਡੇ ਵੀ ਬੈਠਣ ਉੱਥੇ ਕੁੜੀਆਂ ਵੀ ਬੈਠਣ ਜਾਇਆ ਕਰਨ ਕਿਉਂਕਿ ਭੈਣਾਂ ਨੇ ਦੇਖੋ ਆਪਣੀਆਂ ਸਾਰੀਆਂ ਆਪਾਂ ਨੂੰ ਜਿਹੜੀ ਆਪਣੀ ਸੋਚ ਹੈ ਉਹ ਬਹੁਤ ਬੁਲੰਦੀਆਂ ਤੱਕ ਲੈ ਕੇ ਜਾਣੀ ਪਊਗੀ ਫਿਰ ਆਪਣੇ ਪੰਜਾਬ ਦਾ ਕੁਛ ਬਣਨਾ ਹੁਣ ਪੰਜਾਬ ਦਾ ਯੂਥ ਛੱਡ ਛੱਡ ਕੇ ਬਾਹਰ ਨੂੰ ਭੱਜੀ ਜਾਂਦਾ ਹਾਲਾਂਕਿ ਮੈਂ ਖੁਦ ਆਪਦਾ ਪਰਸਨਲ ਦੱਸਦਾ ਨਾ ਆਪਦਾ ਨਿੱਜੀ ਜ਼ਿੰਦਗੀ ਦੇ ਵਿੱਚ ਮੇਰੇ ਸਿਸਟਰ ਫੋਰਨ ਕੰਟਰੀ ਦੇ ਵਿੱਚ ਗਏ ਹੋਏ ਨੇ ਪਰ ਮੇਰਾ ਬਿਲਕੁਲ ਮਨ ਨਹੀਂ ਹੈ ਵੀ ਨਹੀਂ ਜਾਣਾ ਨਹੀਂ ਪੰਜਾਬ ਪੰਜਾਬ ਹੀ ਹੈ ਪੰਜਾਬ ਵਰਗੀ ਮੌਜ ਕਿਤੇ ਨਹੀਂ ਲੱਭਣੀ ਯਾਰ ਜਿਹੜੇ ਪੰਜਾਬ ਨੇ ਆਪਾਂ ਨੂੰ ਇੰਨੀਆਂ ਕੁਰਬਾਨੀਆਂ ਤੋਂ ਬਾਅਦ ਇੰਨਾ ਕੁਛ ਦੇ ਤਾ ਆਪਾਂ ਸੋਚੀਏ ਵੀ ਆਪਾਂ ਉਹ ਪੰਜਾਬ ਵਾਸਤੇ ਕੀ ਕਰ ਰਹੇ ਹਾਂ ਸਹੀ ਗੱਲ ਹੈ ਅਤੇ ਮੈਂ ਮੇਰੇ ਭਰਾ ਨੂੰ ਜਪਿੰਦਰ ਸਿੰਘ ਨੂੰ ਕਦੇ ਫਿਰ ਵੀ ਮੈਂ ਉਹਨੂੰ ਮੌਕਾ ਦਿਆ ਕਰਾਂਗੇ ਇੱਥੇ ਆਪਾਂ ਅਸੀਂ ਗੱਲਾਂ ਬਾਤਾਂ ਫਿਰ ਵੀ ਕਰਦੇ ਰਹਾਂਗੇ ਹੁਣ ਸਮਾਂ ਥੋੜ੍ਹਾ ਸਾਰਿਆਂ ਦਾ ਬਹੁਤ ਲੈ ਲਿਆ ਜਪਿੰਦਰ ਮੈਂ ਤੈਨੂੰ ਇਹ ਗੱਲ ਕਹਿਣਾ ਕਦੇ ਵੀ ਤਾਂ ਆਪਣੀ ਕੋਈ ਗੱਲ ਲੋਕਾਂ 'ਤੇ ਇੱਕ ਰਿਵਾਜ਼ ਬੁਲੰਦ ਕਰਨੀ ਸੀ ਆ ਮੇਰਾ ਜਿਹੜੇ ਸਾਰੇ ਪਲੇਟਫਾਰਮ ਨੇ ਤੇਰੇ ਲਈ ਹਾਜ਼ਰ ਨੇ ਠੀਕ ਹੈ ਧੰਨਵਾਦ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ